टिप बरसा पानी। प्यार किया है? हाँ जी कीता, उसे मैसेज में उसने बोला था कि वो मुझसे आखिर बार बात करना चाहता है, तो मैं उसको अभी मिस कॉल दे रही हूँ, तो देखते हैं कि वो कॉल करता है और इनके क्या कौन सी वो आखिरी बात करना चाहता है। और आप लोग भी सुनेगा, अगर वीडियो अच्छी बन गई तो मैं अपलोड कर दूँगी, ठीक है? तो मैंने उसे मिस कॉल की दी है, तो देखते हैं वो अभी कॉल करता है, तो फिर आप लोग भी सुनिएगा कि वो कौन सी मेरे साथ आखिरी कॉल करने वाला है, आखिरी बात करने वाला है, आखिरी बार कॉल करके। तो अभी उसकी कॉल नहीं आई, तो उसकी कॉल आती है तो फिर देखते हैं कि वो कौन सी बात करेगा मुझसे आखिरी। तो उसकी कॉल आ गई है, तो हेलो हेलो, अस्सलाम वालेकुम वालेकुम सलाम जी, क्या हाल है आपके? जी। ठीक हूँ, आप सुनाओ। कुछ जी मैं भी ठीक हूँ, और सुनाए क्या हो रहा है? नहीं, वेला बैठा बस, और क्या होना। अच्छा जी, वेले बैठे हैं। थोड़ा सुबह मैसेज आया से गया कि तुसी बिना जरूरी गल करनी हुई आखिरी दफा। आखिरी दफा गल करनी थी यार, हाँ क्योंकि जी तू कॉल चुकदी नहीं गई। कि जिन्हें भी कॉल कीतियां तेनों कॉल चुकदी नहीं जल्दी। मैंने आपको बताया तो था कि मेरे पास इतना टाइम नहीं होता कि मैं हर कॉल उठाऊं या हर टाइम मोबाइल में लगी रहूं, मुझे घर के काम भी करने होते हैं, इसलिए इतना टाइम नहीं होता। तो आपका मैसेज सुबह आया था, मैंने मैसेज देखा तो मैंने आपको यानी कि मिस कॉल दी है ताकि आप कॉल करें और बताएं मुझे कौन सी आखिरी बात करने वाले हैं आप मुझसे। हाँ जी, गल तो करनी है। मैं कहना कि ना पंजाबी दे विच गल करो ना, उर्दू दी ना मैनू समझ नहीं आती ज्यादा ना। अच्छा जी, चलो जी पंजाबी से गल कर लेने हैं आप। और सुना, सब ठीक ठाक? घर ठीक, हाँ जी शुक्र अल्लाह का, सब ठीक है, तुसी सुनाओ। शुक्र है अल्लाह का जी। हाँ जी, की और हो थोड़े रहा घर वा? वाले सब ठीक ठाक ने? सब ठीक है, शुक्र है अल्लाह का। की हो रहा है? कुछ भी नहीं, वेले। अच्छा, वेले हाँ जी, सही है। और कोई नवी ताजी? और नवी ताजी कोई नहीं, बस पुरानियाँ वहाँ। तुसी सुनाओ ना, तुसी कह रहे थे ना गल करनी है कोई। मैनू भी ना चंगा नहीं लगता तेन बार बार कॉल करना ना, ते बस एवे कहना वा, बार बार तंग करते रहना। एवं तुम भी, तुसी भी तंग होंदे रहन होंदे हो कि मेरी वजह तो ना, ते हाँ जी बस। शुक्र है, तुहानू एहसास ते होया कि परेशान तंग करदे तुसी मैनू। एहसास हो ही गया मैनू ना, ते मैं चाहना वा कि ना कि चल अज थोड़ी गपशप ला के, ते मुड़ के फिर दोबारा ना तेन मैं कॉल नहीं करांगा। ठीक है? अच्छा जी चलो ठीक है, ला लो गपशप, देख दी ना दोबारा तुसी हुण मैनू कॉल नहीं ना करोगे। नहीं, पक्का बात है, मैं कॉल नहीं करांगा दोबारा तानू। चलो ठीक चलो है, तुम्हें, तुसी भी अक्सर तंग हो मेरे तो ना, नहीं तो तंग। मैं कॉल। हाँ जी, वो तुहाडी गल ते ठीक है, तुहानू मैं दस्सिया भी सी उस दिन कि मैं हर टाइम मोबाइल ते नहीं लगी रहिंदी, तुहाडियां कॉलां अक्सर आंदियां, तुहानू पता फिर उही गल आ जांदी ना, फिर मोबाइल दे हर टाइम फोन आना ते घर दी फिर समझदे कि पता नहीं कितां कॉल होऊगा जद सुन नहीं रही, इसे तुहानू पता ही है। मैं तुहानू दस्सिया सी ना थोड़ा मसरूफ रहिंदी घर दे कम्मां विच, इस लई। सही है, ते नहीं मैं कहना मैं दोबारा तुहानू इंशाल्लाह तंग नहीं करांगा। बस अज तुहाडे नाल कुछ पंसान गल्लां करनियां है, हाँ जी करो, मैं सुन रही हूँ। ते अपना फिर उस तो बाद के ना फिर मैं तुहानू कॉल करांगा। ते हाँ जी सुन रही हूँ मैं, तुसीं खुश रहो जिथे रहो, अपने आमीन। खर्चे दे उत्ते। अपने खर्चे से हर कोई अपने खर्चे से खुश रहता हुआ, दूसरा तो कोई नहीं खर्चा किसी का करता हैगा। ठीक है, ते हाँ जी अच्छा, ते एक गल पूछनी सी, हाँ जी पूछो। कदी किसी दे नाल प्यार कीता है? हाँ जी कीता। अच्छा, किन्ना हाँ जी प्यार कीता है? बहुत ज्यादा, हाथ तो भी ज्यादा। अच्छा, मतलब तेरा ऑलरेडी एक दोस्त हैगा, मतलब है? हाँ जी है वाह, शुक्र अल्हम्दुलिल्लाह। सही, मैं सोचा थे चल तेरे ना इश्क लड़ा लेने हैं, लेकिन हाँ अच्छा तुसे इतने तक सोच लिया सी? बस इतना ही है साहब अपना। अच्छा जी, नहीं मेरा एक ते फ्रेंड है वाह, किन्नी देर तो कितना इश्क चल रहा है? तो 2 साल तो। 2 साल तो चल रहा है इश्क। हाँ जी, वो कौन है, कितों है? सारा ड्रेस लेना वा हूं तू ओदा? नहीं मतलब यानी कि कहना कोई अपना ही है या कोई गैर है? नहीं अपना नहीं है, बस एक अच्छा, फ्रेंड, गैर। स्कूल
ਸਕੂਲ ਫਰੈਂਡ ਬਣਿਆ ਸੀਗਾ। ਅੱਛਾ ਤੇ ਸਹੀ ਹੋ ਗਿਆ। ਹੋਰ ਸੁਣਾ ਕੋਈ ਗੱਲਾਂ, ਸ਼ੇਅਰ ਛੋਟ ਬਾਬਾ ਸੁਣਾਉਂਦੇ ਤੁਸੀਂ ਕੋਈ ਨਵਾਂ, ਅੱਜ ਕੋਈ ਸ਼ੇਅਰ ਛੋਟੇ ਸੁਣਾਓ ਮੈਨੂੰ। ਹਾਂਜੀ ਤੁਸੀਂ ਵੇਖਿਆ ਮੇਰੀਆਂ ਵੀਡੀਓ ਸ਼ੇਅਰਾਂ ਵਾਲੀਆਂ ਵੀ? ਹਾਂ ਮੈਂ ਦੇਖੀ ਸੀਗੀ, ਇੱਕ ਵੀਡੀਓ ਬਣਾਈ ਸੀ ਤੇ ਉਹ ਤੁਸੀਂ ਕਿਤੇ ਹਾਂਜੀ ਬੈਠੇ ਸੀ, ਬਾਗ ਬੂਗ ਸੀਗੇ, ਪਤਾ ਨਹੀਂ ਕੀ ਸੀਗਾ। ਹਾਂਜੀ ਬਾਗ ਹੀ ਸੀਗਾ। ਅੱਛਾ ਤੁਸੀਂ ਸ਼ੇਅਰ ਸੁਣਨਾ ਵਾ? ਚਲੋ ਤੁਸੀਂ ਕਿਹਾ ਵਾ ਨਾ ਕਿ ਆਖਰੀ ਵਾਰੀ ਕਾਲ ਕਰਨੀ ਤੁਹਾਡੀ, ਮੈਂ ਅੱਜ ਹਰ ਗੱਲ ਪੂਰੀ ਕਰ ਦਾਂਗੀ, ਤੁਹਾਨੂੰ ਮੈਂ ਸ਼ੇਅਰ ਵੀ ਸੁਣਾ ਦਿੰਦੀ ਹਾਂ ਪੰਜਾਬੀ 'ਚ ਸੁਣਾ ਦੇਵਾਂ, ਕਿਉਂਕਿ ਆਪਾਂ ਗੱਲ ਜੋ ਪੰਜਾਬੀ 'ਚ ਕਰ ਰਹੇ ਹਾਂ ਤਾਂ ਫਿਰ ਪੰਜਾਬੀ 'ਚ ਸ਼ੇਅਰ ਸੁਣਾਵਾਂਗੀ ਮੈਂ। ਹਾਂ ਕੋਈ ਪੰਜਾਬੀ ਦੇ ਵਿੱਚ ਸ਼ੇਅਰ ਕੋਈ ਸੁਣਾ ਜਿਹੜਾ ਦਿਲ ਨੂੰ ਵੱਜੇ। ਅੱਛਾ ਜੀ ਚਲੋ ਠੀਕ ਆ, ਲੱਗਦਾ ਵਾ ਜਿਹੜਾ ਮੈਂ ਸ਼ੇਅਰ ਸੁਣਾਵਾਂਗੀ ਤੁਹਾਨੂੰ ਯਕੀਨ ਤੁਹਾਡੇ ਦਿਲ 'ਤੇ ਵੱਜੇਗਾ। ਅੱਛਾ ਜੀ ਹਾਂਜੀ ਚਲੋ ਠੀਕ ਹੈ, ਫਿਰ ਸੁਣਾ ਦਿਓ ਕੋਈ ਗਾਣਾ, ਕੋਈ ਚੰਗਾ ਜਿਹਾ ਸ਼ੇਅਰ ਜਿਹੜਾ ਹੈਗਾ ਨਾ ਹਾਂਜੀ ਦਿਲ ਨੂੰ ਵੱਜੇ। ਚਲੋ ਠੀਕ ਹੈ ਮੈਂ ਸੁਣਾਉਣ ਲੱਗੀ ਤੁਹਾਨੂੰ, ਫਿਰ ਸ਼ੇਅਰ ਸੁਣੋ ਫਿਰ ਦਿਲ 'ਤੇ ਹੱਥ ਰੱਖ ਕੇ। ਦਿਲ 'ਤੇ ਹੱਥ ਰੱਖਿਆ। ਤੂੰ ਨਹੀਂ ਆਇਆ ਤੇਰੀ ਯਾਦ ਆਈ, ਤੂੰ ਨਹੀਂ ਆਇਆ ਤੇਰੀ ਯਾਦ ਆਈ, ਤੇਰੀ ਯਾਦ ਵਾਅਦਾ ਏ ਵਫਾ ਕਰ ਗਈ, ਰੇ ਤਾਂਗ ਮਿਲਣ ਦੀ ਪਲ ਪਲ ਸਾਨੂੰ, ਸਾਡਾ ਅਮਨ ਸਕੂਨ ਤਬਾਹ ਕਰ ਗਈ, ਬੂਆ ਹਿੱਲਿਆ ਕਈ ਸੌ ਵਾਰੀ, ਬੂਆ ਹਿੱਲਿਆ ਕਈ ਸੌ ਵਾਰੀ, ਸੋਚਿਆ ਅਸਰ ਯਾਰ ਦੁਆ ਕਰ ਗਈ, ਬੂਆ ਖੋਲ ਕੇ ਜਦ ਵੀ ਦੇਖਿਆ ਸਾਡੇ ਨਾਲ ਮਜ਼ਾਕ ਹਵਾ ਕਰ ਗਈ। ਵਾਹ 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 ਵਾਹ, ਕਿਆ ਸ਼ੇਰ ਸੀਗਾ, ਬਹੁਤ ਹੀ ਆਲਾ, ਬਹੁਤ ਵਧੀਆ। ਅੱਛਾ ਜੀ ਤੁਹਾਨੂੰ ਅੱਛਾ ਲੱਗਿਆ? ਹੋਰ ਕੋਈ ਬਹੁਤ ਅੱਛਾ ਲੱਗਾ। ਹਾਂਜੀ ਬਸ ਇੱਕ ਪੰਜਾਬੀ ਸ਼ੇਰ ਮੈਨੂੰ ਇਹੀ ਆ ਰਿਹਾ ਸੀ, ਮੈਂ ਤੁਹਾਨੂੰ ਸੁਣਾ ਦਿੱਤਾ। ਅਤੇ ਹੋਰ ਸੁਣਾਓ ਤੁਸੀਂ ਕੀ ਕਰਦੇ ਹੁੰਦੇ ਅੱਜ ਕੱਲ੍ਹ? ਕੁਛ ਨਹੀਂ, ਮੈਂ ਤੇਰੀ ਯਾਦ ਦੇ ਡੁੱਬਿਆ ਰਹਿਣਾ ਦਿਨ ਰਾਤ, ਹੋਰ ਇੱਥੇ ਕੀ ਕਰਨਾ। ਅੱਛਾ ਜੀ ਤੂੰ ਕਾਲ ਹੀ ਨਹੀਂ ਮਿਲਾਉਂਦੀ, ਉਹ ਤੈਨੂੰ ਦੱਸਿਆ ਤਾਂ ਮੇਰੇ ਇੰਨਾ ਟਾਈਮ ਨਹੀਂ ਹੁੰਦਾ ਕਾਲ ਮਿਲਾਉਣ ਦਾ ਮੇਰੇ ਕੋਲ। ਅੱਛਾ ਹਾਂਜੀ ਸਹੀ, ਅਤੇ ਮਤਲਬ ਯਾਨੀ ਕਿ ਹੁਣ ਤੂੰ ਪਿਆਰ ਆਲਰੇਡੀ ਕਿਸੇ ਦੇ ਨਾਲ ਕਰਦੀ ਹੈ, ਮਤਲਬ ਮੇਰੇ ਨਾਲ ਕੋਈ ਵੀ ਗੱਲਬਾਤ ਨਹੀਂ ਬਣ ਸਕਦੀ ਤੇਰੀ? ਨਹੀਂ ਮੈਂ ਤੈਨੂੰ ਦੱਸ ਸਕੀ ਮੈਂ ਕਿਸੇ ਨਾਲ ਧੋਖਾ ਨਾ ਕਰ ਸਕਦੀ, ਤੇ ਇੱਕ ਦਫਾ ਤਾਂ ਮੈਨੂੰ ਮਿਲ ਲੈਂਦੀ, ਮੈਂ ਕਿੰਨਾ ਇੰਨਾ ਟਾਈਮ ਨਹੀਂ ਹੈ ਮੇਰੇ ਅੰਦਰ, ਤੈਨੂੰ ਪਤਾ ਮੈਂ ਕਿਤੇ ਜਾ ਨਹੀਂ ਸਕਦੀ, ਇਸ ਲਈ ਮੈਂ ਕਿਸੇ ਨੂੰ ਮਿਲ ਨਹੀਂ ਸਕਦੀ। ਅੱਛਾ ਇੱਧਰ ਨੂੰ ਆਇਆ ਸਾਡੇ ਘਰ ਨੂੰ? ਤੁਹਾਡੇ ਘਰ ਨੂੰ ਆਈ ਹਾਂ, ਕਿਉਂ ਮੇਰੇ ਘਰ ਕਿਹੜਾ ਜਗ੍ਹਾ ਨਹੀਂ ਹੈਗੀ। ਥੈਂਕ ਯੂ, ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ, ਅੱਲਾਹ ਪਾਕ ਤੁਹਾਨੂੰ ਬਹੁਤਾ ਦੇਵੇ, ਅੱਲਾਹ ਸੁਣਾ ਤੰਦਰੁਸਤੀ ਦੇਵੇ ਸਾਰਿਆਂ ਨੂੰ, ਮੇਰੀ ਦੁਆ ਆ ਤੁਹਾਡੇ ਲਈ ਵੀ, ਮੇਰੀ ਦੁਆ ਅੱਲਾਹ ਪਾਕ ਸਭ ਨੂੰ ਖੁਸ਼ ਰੱਖੇ ਆਬਾਦ ਰੱਖੇ, ਮੈਂ ਦੁਆ ਹੀ ਕਰ ਸਕਦੀ ਤੁਹਾਡੇ ਲਈ। ਨਹੀਂ ਕਿਸੇ ਨਾਲ ਜੇ ਕੋਸ਼ਿਸ਼ ਕਰੋ ਨਾ ਕਿਸੇ ਨਾਲ ਥੋੜ੍ਹੀ ਬਹੁਤੀ ਨਾ ਮਿਲਣ ਦੀ, ਚਲੋ ਇੱਕ ਦਫਾ ਮਿਲ ਲੈਂਦੇ ਨਾ ਤੁਹਾਨੂੰ ਤੇ ਦਿਲ ਨੂੰ ਸਕੂਨ ਮਿਲ ਜਾਣਾ ਸੀਗਾ। ਅੱਲਾਹ ਨੇ ਚਾਹਿਆ ਤੇ ਅਗਰ ਕਿਤੇ ਮੌਕਾ ਮਿਲਿਆ ਤੇ ਜ਼ਰੂਰ ਇਨਸ਼ਾਅੱਲਾ ਮੈਂ ਮਿਲਾਂਗੀ ਤੁਹਾਨੂੰ, ਲੇਕਿਨ ਦਵਾਈ ਕਰ ਸਕਦੀ ਮੈਂ ਤੁਹਾਡੇ ਵਾਸਤੇ, ਅੱਲਾਹ ਪਾਕ ਤੁਹਾਨੂੰ ਤੰਦਰੁਸਤੀ ਦੇਵੇ, ਸਭ ਨੂੰ ਦੇਵੇ, ਤੁਹਾਡੇ ਵਾਲਦਿਆਂ ਨੂੰ ਵੀ ਦੇਵੇ, ਅਤੇ ਹੋਰ ਬਸ ਅਸੀਂ ਦੁਆ ਕਰ ਦਿਆ ਕਰੋ, ਅੱਲਾਹ ਪਾਕ ਸਾਰਿਆਂ ਨੂੰ ਖੁਸ਼ੀ ਰੱਖੇ। ਆਮੀਨ ਆਮੀਨ। ਕਦੀ ਕਿਸੇ ਨਵਾਂ ਟਰਾਈ ਕਰੋ ਨਾ ਕਿਸੇ ਨਾਲ, ਆਓ ਤੁਹਾਡੀ ਕਿਸੇ ਨਵਾਂ ਅੱਛੇ ਤਰੀਕੇ ਨਾਲ ਖਾਤਰਦਾਰੀ ਕਰਾਂਗੇ। ਨਹੀਂ ਤੁਸੀਂ ਕਹਿ ਦਿੱਤਾ ਇੰਨਾ ਹੀ ਬਹੁਤ ਆ ਮੇਰੇ ਲਈ, ਕੋਈ ਚਾਹਤ ਨਾ ਕੋਈ ਦਿਲ ਨਾ ਕਿਸੇ ਨੂੰ ਬੁਲਾਉਂਦਾ ਵਾ, ਬਸ ਇੰਨਾ ਹੀ ਬੜਾ। ਥੈਂਕ ਯੂ ਸੋ ਮਚ, ਬਹੁਤ ਬਹੁਤ ਸ਼ੁਕਰੀਆ। ਕੋਈ ਵੀ ਚੀਜ਼ ਜਾਂ ਉਹਦਾ ਪਰਾਂ ਜੋ ਵੀ ਕੁਝ ਚਾਹੀਦਾ ਹੋਵੇ ਤੇ ਨਹੀਂ ਨਹੀਂ ਕੋਈ ਨਹੀਂ, ਅੱਲਾਹ ਪਾਕ ਦਾ, ਅੱਲਾਹ ਪਾਕ ਦਾ ਸ਼ੁਕਰ ਹੈ, ਅੱਲਾਹ ਪਾਕ ਸਭ ਨੂੰ ਤੋਫੀਕ ਦੇਵੇ ਇੱਕ ਦੂਜੇ ਦੀ ਹੈਲਪ ਕਰਨ ਦੀ ਵੀ, ਅੱਲਾਹ ਪਾਕ ਸਭ ਨੂੰ ਤੰਦਰੁਸਤੀ ਦੇਵੇ, ਤੇ ਤੁਸੀਂ ਮੈਨੂੰ ਪੁੱਛਿਆ ਮੇਰੇ ਲਈ ਇੰਨਾ ਹੀ ਬਹੁਤ ਆ। ਨਹੀਂ ਮੈਂ ਮਜ਼ਾਕ ਨਹੀਂ ਕਰ ਰਿਹਾ, ਮੈਂ ਸਹੀ ਗੱਲ ਕਰ ਰਿਹਾ। ਨਹੀਂ ਮੈਂ ਵੀ ਤੁਹਾਨੂੰ ਸੀਰੀਅਸਲੀ ਕਹਿ ਰਹੀ ਨਾ ਕਿ ਅੱਲਾਹ ਪਾਕ ਦਾ ਲੱਖ ਲੱਖ ਸ਼ੁਕਰ, ਅੱਲਾਹ ਪਾਕ ਦਾ ਬਹੁਤ ਆਸਾਨ ਹੈ, ਅੱਲਾਹ ਪਾਕ ਜਿੰਨਾ ਦੇ ਰਿਹਾ ਅੱਲਾਹ ਦਾ ਸ਼ੁਕਰ ਅਦਾ ਕਰੀਦਾ। ਅੱਲਾਹ ਤੁਹਾਨੂੰ ਵੀ ਖੁਸ਼ ਰੱਖੇ ਜੀ, ਆਬਾਦ ਰੱਖੇ ਤੁਹਾਨੂੰ ਵੀ। ਆਮੀਨ ਸੁਮਾ ਆਮੀਨ, ਅੱਲਾਹ ਪਾਕ। ਤੇ ਚਲੋ ਜੀ ਤੁਹਾਡੀ ਇਹੀ ਗੱਲਬਾਤ ਸੀ, ਤੁਸੀਂ ਮੈਨੂੰ ਬੋਲਿਆ ਸੀ ਨਾ ਕਿ ਤੁਹਾਡੀ ਖੁਆਇਸ਼ ਆ ਤੁਹਾਡੀ ਨਹੀਂ ਕਿ ਉਹ ਗੱਲ ਕਰਨ ਦੀ, ਅੱਜ ਆਖਰੀ ਦਫਾ ਸੀ ਮੈਨੂੰ ਕਾਲ ਕਰਨੀ ਸੀ, ਸਕੇ ਦੁਬਾਰਾ ਮੈਂ ਤੁਹਾਨੂੰ ਤੰਗ ਨਹੀਂ ਕਰਾਂਗਾ। ਹਾਂ ਮੈਂ ਕਿਹਾ ਸੀ ਮੈਂ ਤੰਗ ਨਹੀਂ ਕਰਾਂਗਾ, ਲੇਕਿਨ ਕੀ ਕਰਾਂ ਕਿਸੇ ਨਾਲ, ਗੱਲ ਕਰਨ ਤੋਂ ਬਿਨਾਂ ਰਿਹਾ ਵੀ ਨਹੀਂ ਜਾਂਦਾ ਹੈਗਾ। ਅੱਛਾ ਜੀ ਬਸ ਇਹ ਵਜ੍ਹਾ ਵਾ, ਉਹ ਫਿਰ
ਅਗਲਾ ਬੰਦਾ ਤੰਗ ਹੁੰਦਾ ਵਾ ਸਾਡੀ ਵਿਆਹ ਤੇ ਫਿਰ ਇਸ ਵਕਤ ਨਾ ਅੱਛਾ ਨਹੀਂ ਲੱਗਦਾ ਹੈਗਾ। ਸਹੀ ਤੇ ਉਹ ਮੈਂ ਤਾਂ ਵਾਸਤੇ ਤੈਨੂੰ ਮੈਸੇਜ ਕੀਤਾ ਸੀ, ਮੈਂ ਕਿਹਾ ਚਲੋ ਕਿ ਨਾ ਆਖਰੀ ਦਫਾ ਇਹਨੂੰ ਕਿੰਨੇ ਗੱਲਬਾਤ ਕਰ ਤੇ ਮੁੜ ਕੇ ਬਾਅਦ ਚ ਫਿਰ ਨਹੀਂ ਕਰਾਂਗੇ। ਤੇ ਲੇਕਿਨ ਫਿਰ ਉਹ ਦਿਲ ਨਹੀਂ ਮੰਨਦਾ ਹੈਗਾ ਕਿ ਤੈਨੂੰ ਕਾਲ ਨਾ ਕਰਾਂ, ਇਹ ਵਜ੍ਹਾ ਹੈਗੀ ਹੈ। ਹੁਣ ਅਸੀਂ ਇਹ ਨਹੀਂ ਨਾ ਚਾਹੁੰਦੇ ਹੈਗੇ ਸਾਡੀ ਵਿਆਹ ਤੋਂ ਕੋਈ ਬਹੁਤਾ ਹੀ ਤੰਗ ਹੋ ਜਾਏ ਜਾਂ ਕੋਈ ਤੰਗ ਹੋ ਕੇ ਬਦਦੁਆ ਦੇ ਦੇਵੇ ਤੇ ਫਿਰ ਉਹ ਅੱਛੀ ਗੱਲ ਨਹੀਂ ਨਾ ਹੁੰਦੀ ਹੈਗੀ। ਨਹੀਂ ਨਹੀਂ ਅੱਲਾ ਰਹਿਮ ਕਰੇ, ਮੈਂ ਕਿਸੇ ਨੂੰ ਬਦਦੁਆ ਨਹੀਂ ਦਿੰਦੀ, ਮੈਂ ਜਿਵੇਂ ਦੇਵਾਂਗੀ ਸਭ ਨੂੰ ਦਵਾਈ ਦੇਵਾਂਗੀ, ਲੇਕਿਨ ਬਦਦੁਆ ਨਹੀਂ। ਲੇਕਿਨ ਬਸ ਕਿਸੇ ਟਾਈਮ ਇਨਸਾਨ ਕਿਸੇ ਮੂਡ 'ਚ ਹੁੰਦਾ, ਕਿਸੇ ਟਾਈਮ ਕਿਸੇ ਮੂਡ 'ਚ ਹੁੰਦਾ, ਫਿਰ ਇਸ ਕਰਕੇ ਨਾ ਨਹੀਂ ਹਿਸਾਬ ਕਿਤਾਬ ਸਹੀ ਲੱਗਦਾ। ਠੀਕ ਆ ਅਤੇ ਓਕੇ, ਫਿਰ ਕਦੀ ਬਾਤ ਹੋ ਗਈ ਮੌਕਾ ਮਿਲਿਆ ਤੋਂ। ਓਕੇ ਮੌਕਾ ਤੇ ਮਿਲਦਾ ਰਹਿੰਦਾ ਵਾ ਕਿ ਨਾ, ਲੇਕਿਨ ਮੈਂ ਚਾਹੁੰਦਾ ਸੀ ਕਿ ਅੱਜ ਥੋੜੀ ਗੱਪਸ਼ੱਪ ਹੋ ਜਾਂਦੀ ਤੇ ਚਲੋ ਨਾ, ਕੋਈ ਲੰਘ ਜਾਂਦਾ ਟਾਈਮ ਕਾਫੀ ਜ਼ਿਆਦਾ। ਕਾਫੀ ਜ਼ਿਆਦਾ ਇੰਨੀ ਦੇਰ ਤੋਂ ਤਾਂ ਮੈਂ ਤੁਹਾਡੇ ਨਾਲ ਗੱਲ ਕਰ ਰਹੀ ਹਾਂ, ਤੁਹਾਨੂੰ ਮੈਂ ਕਹਿ ਤਰੀ ਹਾਂ ਪੁੱਛ ਲਿਓ ਜੋ ਪੁੱਛਣਾ ਤੁਸੀਂ। ਹਾਂਜੀ ਮੈਂ ਕਿਹਾ ਮੈਂ ਤੁਹਾਡੇ ਨਾਲ ਗੱਲ ਕਰਦੇ ਰਹੀ ਹਾਂ। ਅੱਛਾ ਕੋਈ ਗਾਣਾ ਗੁਣਾ ਕੋਈ ਇੱਕ ਅੱਧਾ ਸੁਣਾ ਦਿਓ। ਗਾਣਾ ਗੁਣਾ ਗਾਣਾ ਮੈਂ ਤੈਨੂੰ ਕਿਹੜਾ ਸੁਣਾਵਾਂ, ਤੈਨੂੰ ਮੈਂ ਸ਼ੇਰ ਸੁਣਾ ਦਿੱਤਾ ਤੇ ਮੈਨੂੰ ਕਿਹਾ ਸ਼ੇਰ ਸੁਣਾ ਦੇ, ਮੈਂ ਸੁਣਾ ਦਿੱਤਾ। ਅਤੇ ਗਾਣਾ ਮੇਰੀ ਆਵਾਜ਼ ਨਹੀਂ ਨਾ ਐਡੀ ਠੀਕ, ਇਸ ਲਈ ਮੈਂ ਗਾਣੇ ਘੱਟ ਹੀ ਗਾਉਂਦੀ ਹਾਂ। ਸ਼ੇਰ ਵਗੈਰਾ ਤਾਂ ਮੈਂ ਪੜ੍ਹ ਲੈਂਦੀ, ਲੇਕਿਨ ਤੈਨੂੰ ਪਤਾ ਨਾ ਆਵਾਜ਼ ਮੇਰੀ ਐਡੀ ਸਹੀ ਨਹੀਂ ਹੈ, ਇਸ ਲਈ ਮੈਂ ਗਾਣਾ ਘੱਟ ਵੱਧ ਗਾਉਂਦੀ ਹਾਂ। ਮੈਂ ਤਾਂ ਘਰ ਵੀ ਕਦੀ ਨਹੀਂ ਆਵੇ, ਆਪ ਵੀ ਨਹੀਂ ਕਦੀ ਵੈਸੇ ਗਾਣਾ ਗਾਇਆ। ਨਹੀਂ ਚਲੋ ਕੋਈ ਤਾਂ ਗਾਣਾ ਸੁਣਾ ਦਿਓ ਨਾ, ਕਿੰਨਾ ਉਹ ਇੱਕ ਫਿਲਮ ਦਾ ਗਾਣਾ ਹੈਗਾ ਵਾ, ਮੋਰਾ ਫਿਲਮ ਦਾ ਇੱਕ ਗਾਣਾ ਹੈਗਾ ਜੀ, ਕਿੰਨਾ ਵਾ ਟਿਪ ਟਿਪ ਬਰਸਾ ਪਾਣੀ। ਅੱਛਾ ਜੀ ਇੰਡੀਆ ਦਾ ਗਾਣਾ। ਉਹ ਅਗਰ ਗਾਣਾ ਤੁਸੀਂ ਸੁਣਾ ਦਿੰਦੇ ਨਾ ਤਾਂ ਕਿੰਨਾ ਵਾ ਕੋਈ ਦਿਲ ਨੂੰ ਹੋਰ ਤਸੱਲੀ ਮਿਲ ਜਾਂਦੀ, ਸਕੂਨ ਮਿਲ ਜਾਂਦਾ। ਅੱਛਾ ਦੋ ਤਿੰਨ ਲੈਣਾ, ਕੋਈ ਦੋ ਤਿੰਨ ਲੈਣਾ ਕਹਿ ਦਿੰਦੇ ਤੁਸੀਂ। ਟਿਪ ਟਿਪ ਬਰਸਾ ਪਾਣੀ ਅਗਲਾ ਬੋਲ ਦੱਸੇ ਨਾ ਇੱਕ, ਤਾਂ ਫਿਰ ਮੈਂ ਤੈਨੂੰ ਸੁਣਾਵਾਂਗੀ, ਕਿਉਂਕਿ ਮੈਨੂੰ ਥੋੜ੍ਹਾ ਜਿਹਾ ਜ਼ਿਹਨ 'ਚ ਨਹੀਂ ਆ ਰਿਹਾ। ਉਹ ਗਾਣਾ ਨਹੀਂ ਗਾ ਟਿਪ ਟਿਪ ਬਰਸਾ ਪਾਣੀ, ਹਾਂ ਪਾਣੀ ਮੈਂ ਆਗ ਲਗਾਈ। ਅੱਛਾ ਆਗ ਲੱਗੀ ਦਿਲ ਮੇ ਤੋ, ਅੱਛਾ ਉਹ ਵਾਲਾ। ਹਾਂ ਉਹ ਵਾਲਾ ਗਾਣਾ, ਉਹਦਾ ਗਾਣਾ ਕੋ ਦੋ ਚਾਰ ਲੈਣਾ ਕਹੋ। ਦੋ ਚਾਰ ਨਹੀਂ, ਪਹਿਲੀਆਂ ਚਾਰ ਲੈਣਾ ਮੈਨੂੰ ਆਉਂਦੀਆਂ, ਬਸ ਮੈਂ ਉਹੀ ਸੁਣਾ ਸਕਦੀ ਹਾਂ। ਕਿਹੜੀਆਂ? ਆਹ ਹੀ ਨਾ ਟਿਪ ਟਿਪ ਬਰਸਾ ਪਾਣੀ, ਪਾਣੀ ਨੇ ਅੱਗ ਲਗਾਈ, ਅੱਗ ਲੱਗੀ ਦਿਲ ਮੇ ਤੋ, ਦਿਲ ਕੋ ਤੇਰੀ ਯਾਦ ਆਈ। ਹਾਂਜੀ ਇਹ ਗਾਣਾ ਸੁਣਾ ਦਿਓ ਮੈਨੂੰ ਥੋੜ੍ਹਾ ਜਿਹਾ ਨਾ, ਤੇ ਚਲੋ ਕੋਈ ਸਕੂਨ ਮਿਲੇ। ਗਾਣਾ ਸੁਣ ਕੇ ਸਕੂਨ ਮਿਲੂਗਾ ਤੈਨੂੰ? ਹਾਂਜੀ ਗਾਣਾ ਸੁਣ ਕੇ ਸਕੂਨ ਮਿਲਣਾ ਹੈ ਜੀ। ਬਸ ਮੈਂ ਗਾਣਾ ਸੁਣਾ ਰਹੀ ਹਾਂ ਤੈਨੂੰ, ਫਿਰ ਚਾਰ ਲੈਣਾ ਇਹਦੀਆਂ, ਅਤੇ ਉਸ ਤੋਂ ਬਾਅਦ ਫਿਰ ਮੈਂ ਕਾਲ ਬੰਦ ਕਰ ਦਾਂਗੀ। ਠੀਕ ਆ? ਚਲੋ ਠੀਕ ਹੈ ਜੀ, ਕਹਿਣਾ ਗਾਣਾ ਸੁਣਾ ਦਿਓ ਬਸ, ਕਹਿਣਾ ਤੇ ਫਿਰ ਮੈਂ ਬੰਦ ਕਰ ਦਾਂਗਾ। ਮੈਂ ਕੋਸ਼ਿਸ਼ ਕਰਦੀ, ਲੇਕਿਨ ਮੇਰੀ ਆਵਾਜ਼ ਐਡੀ ਖਾਸ ਨਹੀਂ ਹੈ, ਜੇਕਰ ਜਿਵੇਂ ਦਾ ਗਾਇਆ ਗਿਆ ਤੇ ਸੁਣ ਕੇ ਬਰਦਾਸ਼ਤ ਕਰ ਲਈ। ਨਹੀਂ ਸਹੀ ਤਰ੍ਹਾਂ ਸੁਣਾਣਾ ਮੈਂ, ਇਹ ਨਹੀਂ ਹੋਏ ਕਿ ਨਾ ਜਿਵੇਂ ਸ਼ੇਰ ਸੁਣਾਇਆ ਵਾ। ਨਹੀਂ ਨਹੀਂ ਐਵੇਂ ਸੁਣਾਵਾਂਗੀ, ਗਾ ਕੇ ਸੁਣਾਵਾਂਗੀ ਨਾ। ਹਾਂ ਗਾ ਕੇ ਜ਼ਰਾ ਜਿਵੇਂ ਉਹ ਗਾਉਂਦੇ ਨੇ ਨਾ ਉਦਾਂ ਗਾਣਾ ਵਾ। ਨਹੀਂ ਉਵੇਂ ਨਹੀਂ, ਮੇਰੇ ਕੋਲ ਗਾਇਆ ਜਾਣਾ, ਕਿਉਂਕਿ ਉਹ ਤਾਂ ਇੰਡੀਆ ਦੇ ਲੋਕ ਆਪਣੀ ਮਰਜ਼ੀ ਨਾਲ ਗਾਉਂਦੇ, ਉਹਨਾਂ ਦੀ ਆਵਾਜ਼ ਵੀ ਇੰਨੀ ਪਿਆਰੀ ਹੁੰਦੀ ਹੈ, ਲੇਕਿਨ ਮੇਰੀ ਆਵਾਜ਼ ਐਡੀ ਖਾਸ ਨਹੀਂ ਹੈ, ਇਸ ਲਈ ਨਾ ਮੈਂ ਇੰਨਾ। ਤੇਰੀ ਆਵਾਜ਼ ਠੀਕ ਹੈ ਮਾਸ਼ਾਅੱਲਾ, ਕਿਹੜਾ ਮਾੜੀ ਹੈ। ਨਹੀਂ ਨਹੀਂ ਗਾਣਾ ਮੈਂ ਕਦੀ ਗਾਇਆ ਨਹੀਂ ਨਾ ਇਸ ਲਈ। ਚੱਲ ਫਿਰ ਸੁਣਾ ਦਿਓ ਫਿਰ, ਚੱਲ ਅੱਛੇ ਤਰੀਕੇ ਨਾਲ। ਅੱਛਾ ਟਿਪ ਟਿਪ ਬਰਸਾ ਪਾਣੀ, ਪਾਣੀ ਨੇ ਆਗ ਲਗਾਈ, ਆਗ ਲਗੀ ਦਿਲ ਮੇ ਤੋ, ਦਿਲ ਕੋ ਤੇਰੀ ਯਾਦ ਆਈ। ਬਸ ਮੈਨੂੰ ਇਤਨਾ ਹੀ ਆਤਾ ਹੈ, ਆਗੇ ਮੈਨੂੰ ਬੋਲਣੀ ਹੈ ਤੇ ਵੋ ਕਿਆ ਬੋਲਤੀ। ਨਹੀਂ ਨਹੀਂ ਅੱਗੇ ਵੀ ਥੋੜਾ ਜਿਹਾ ਹੋਰ ਸੁਣਾ ਦੋ। ਮੈਨੇ ਬੋਲਿਆ ਨਾ ਅਗਲੇ ਬੋਲ ਮੈਨੂੰ ਨਹੀਂ ਆਤੇ, ਪਤਾ ਨਹੀਂ ਵੋ ਆਗੇ ਕਿਆ ਕਹਤੀ ਹੈ, ਮੈਨੂੰ ਯਾਦ ਨਹੀਂ ਆ ਰਿਹਾ ਇਸ ਵਕਤ। ਅੱਗੇ ਇਹ ਕਹਿੰਦੀ ਹੈ ਕਿ ਨਾ ਦਿਲ ਕੋ ਤੇਰੀ ਯਾਦ ਆਈ, ਇਹ ਤਾਂ ਮੈਨੇ ਬੋਲਦੀ ਹੈ ਨਾ, ਇਹ ਤਾਂ ਮੈਂ ਤੈਨੂੰ ਸੁਣਾ ਦਿੱਤਾ, ਤੇਰੀ ਯਾਦ ਆਈ ਤੋ, ਪਤਾ ਨਹੀਂ ਮੈਨੂੰ ਯਾਦ ਨਹੀਂ ਆ ਰਿਹਾ ਵੋ ਆਗੇ ਕਿਆ ਬੋਲਤੀ ਹੈ ਨਾ, ਤੋ ਇਸ ਲਈ ਮੈਨੂੰ ਪੂਰੇ ਬੋਲ ਨਹੀਂ ਆ ਰਹੇ। ਚਲੋ ਠੀਕ ਹੈ ਕਹਿਣਾ, ਬਹੁਤ ਮਿਹਰਬਾਨੀ, ਸ਼ੁਕਰੀਆ ਤੁਸੀਂ ਗੱਲ ਕੀਤੀ ਸਾਡੇ ਨਾਲ। ਓਕੇ ਠੀਕ ਹੈ, ਤੇ ਮੈਂ ਬਸ ਨਾ ਕਹਿਣਾ ਹੁਣ ਦੁਬਾਰਾ ਇਨਸ਼ਾਅੱਲਾ ਤੁਹਾਨੂੰ ਕਾਲ ਨਹੀਂ ਕਰਾਂਗਾ। ਠੀਕ ਹੈ? ਅੱਛਾ ਜੀ ਮਿਹਰਬਾਨੀ। ਹਾਂਜੀ ਕਹਿਣਾ ਕਿਉਂਕਿ ਤੰਗ ਗਲਾ ਬੰਦਾ ਹੋ ਜਾਵੇ ਤੇ ਇਸ ਵਕਤ ਅੱਛਾ ਨਹੀਂ ਲੱਗਦਾ, ਤੇ ਮੈਂ ਨੰਬਰ ਤੁਹਾਡਾ ਕੱਟ ਰਿਹਾ ਵਾਂ, ਤੇ ਇਨਸ਼ਾਅੱਲਾ ਤੁਹਾਨੂੰ ਦੁਬਾਰਾ ਮੈਂ ਕਾਲ ਨਹੀਂ ਕਰਾਂਗਾ। ਠੀਕ ਹੈ? ਓਕੇ ਜੀ, ਅੱਲਾ ਹਾਫਿਜ਼, ਅੱਲਾ ਪਾਕ। ਤੁਸੀਂ ਗੱਲ ਤੁਸੀਂ ਕਰੋਗੇ ਫੋਨ, ਮੈਂ ਨਹੀਂ ਕਰਾਂਗਾ। ਅੱਛਾ ਜੀ ਕਰੇ ਤੇ ਤੁਸੀਂ ਫੋਨ ਕਰ ਲੈਣਾ, ਲੇਕਿਨ ਮੈਂ ਹੁਣ ਵਾਅਦਾ ਕਰਦਾ ਮੈਂ ਨਹੀਂ ਤੁਹਾਨੂੰ ਤੰਗ ਕਰਦਾ, ਨਾ ਮੈਂ ਤੁਹਾਨੂੰ ਕਾਲ ਕਰਾਂਗਾ ਦੁਬਾਰਾ। ਠੀਕ ਹੈ? ਚਲੋ ਠੀਕ।
खुश रहो, आबाद रहो, आमीन ते सुमा अगर आमीन। कितना याद आवे तो सानू याद करना जरूर है। अच्छा ओके, अल्लाह हाफिज। ओके जी, अल्लाह हाफिज, खुश रहो। ओके तो जी फ्रेंड, ये थे हमारे फ़ैन जो कि हमसे काफ़ी दिनों से बात करने की कोशिश कर रहे थे, लेकिन हमारी इनसे बात नहीं हो पाई। तो आज इन्होंने, आपने सुनी है कि इसने मुझे क्या क्या बातें की और क्या क्या मुझसे कहा है। तो उम्मीद करती हूँ कि वीडियो अच्छी लगी होगी। वीडियो अच्छी लगे तो लाइक कर देना, शेयर कर देना और कमेंट्स में बताना कि मेरी वीडियो आप लोगों को कैसी लगती है। और हाँ, हर बार की तरह ये भी लाजम बताना कि आप लोगों को कैसी वीडियो देखना पसंद है, ताकि मैं कोशिश करूँगी आप सबके लिए वैसी ही वीडियो बनाने की। ओके फ्रेंड, अल्लाह पाक सबको अपने हिफ्ज़ अमान में रखे, तो दुआ में याद रखिएगा। तो मुलाकात होगी नेक्स्ट वीडियो में, तब तक के लिए अल्लाह हाफिज़।